ਅੰਡਰਸਟੈਂਡ ਕਰੋ ਕਿ ਸ਼ੁਡ ਆਈ ਟੇਕ ਅ ਫਿਕਸਡ ਰੇਟ ਔਰ ਸ਼ੁਡ ਆਈ ਟੇਕ ਅ ਵੇਰੀਏਬਲ ਰੇਟ। ਅੱਜ ਤਾਂ ਉਹ ਵੀ ਬਹੁਤ ਵੱਡਾ ਕੁਐਸਚਨ ਹੈ ਕਿ ਪਹਿਲਾਂ ਤਾਂ ਆਈ ਸੀਗਾ ਨਾ ਕਿ ਫਿਕਸਡ ਹੀ ਲਵਾਂਗੇ ਜੀ। 4-5 ਮਹੀਨੇ ਪਹਿਲਾਂ ਆਈ ਥਿੰਕ obvious option was fixed rate ji aj Jitendra ji, why is that not an obvious option? Why clients still inclining towards variable rate? Meri opinion I don't think there will be another increase, but maybe there might be one more in December. Remember pa kehne ke rates high are mortgage de but you're paying even higher on those debts. ਮੈਂ ਇਹੀ ਹੈਰਾਨ ਹਾਂ ਜੀ ਵੀ 6-7% ਜਾਂ 8% ਪੇ ਕਰਨ ਵਾਸਤੇ ਜੇ ਕੋਈ 30% ਵਾਲੀ ਲਾਈਨ ਆਫ ਕ੍ਰੈਡਿਟ ਚੱਕ ਰਿਹਾ ਹੈ ਤਾਂ ਫਿਰ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਡਿਜ਼ਾਸਟਰ ਹੈ ਜਿਹਨੂੰ ਆਪਾਂ ਕਹੀਏ। ਸਟ੍ਰੇਟ ਰਿਨਿਊਅਲ ਕਰਦੇ ਹਾਂ ਲੈਟਸ ਸੇ ਕਿਦਾਂ ਉਹਨਾਂ ਦੀ 25 ਸਾਲ ਰਹਿ ਗਏ if you're just going to sign and stay with the current lender then you don't 90% you never have to qualify again. ਕੈਨੇਡਾ ਦੇ ਵਿੱਚ ਮੌਰਟਗੇਜ ਜਿਹੜੀ ਹੈਗੀ ਹੈ ਜੀ ਉਹ ਸਭ ਦੇ ਵਾਸਤੇ ਇਸ ਵੇਲੇ ਇੱਕ ਬੜੀ ਵੱਡੀ ਸਵਾਲ ਬਣਿਆ ਹੋਇਆ, ਇੱਕ ਬੜੀ ਵੱਡੀ ਉਲਝਣ ਬਣੀ ਹੋਈ ਹੈ। ਆਸ਼ੀਆਨਾ ਘਰ ਬਣਾਉਣਾ ਹਰ ਕਿਸੇ ਦਾ ਸੁਪਨਾ ਹੁੰਦਾ ਅਤੇ ਕੈਨੇਡਾ ਦੇ ਵਿੱਚ ਕੋਈ ਵੀ ਘਰ ਜਿਹੜਾ ਹੈ ਉਹ ਬਿਨਾਂ ਮੌਰਟਗੇਜ ਤੋਂ ਬਣ ਸਕੇ ਇਸ ਤਰ੍ਹਾਂ ਦਾ ਤਾਂ ਪ੍ਰਬੰਧ ਹੀ ਨਹੀਂ ਹੈ। ਮੌਰਟਗੇਜ ਲੈਣੀ ਇੱਥੇ ਜ਼ਰੂਰਤ ਵੀ ਹੈ, ਨਸੈਸਿਟੀ ਵੀ ਹੈ। ਉਹਨੂੰ ਮੈਨੇਜ ਕਰ ਸਕਣਾ, ਉਹਨੂੰ ਸਮਝ ਸਕਣਾ, ਇਹ ਜ਼ਿਆਦਾ ਵੱਡੀ ਜ਼ਰੂਰਤ ਹੈ। ਜਦੋਂ ਅਸੀਂ ਬਿਨਾਂ ਸੋਚੇ ਸਮਝੇ ਇਸ ਸਮੁੰਦਰ ਦੇ ਵਿੱਚ ਛਾਲ ਮਾਰ ਦਿੰਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਉਹਦੀਆਂ ਛੱਲਾਂ, ਉਹਦੇ ਜਿਹੜਾ ਬਹਾ ਹੈ ਉਹ ਸਾਨੂੰ ਕਿੱਧਰ ਨੂੰ ਬਹਾ ਕੇ ਲੈ ਜਾਵੇ ਇਹ ਸਾਨੂੰ ਪਤਾ ਨਹੀਂ ਲੱਗਦਾ। ਅਤੇ ਇਹ ਜਿਹੇ ਦੇ ਵਿੱਚ ਸਾਨੂੰ ਜ਼ਰੂਰਤ ਹੁੰਦੀ ਹੈ ਕਿਸੇ ਐਕਸਪਰਟ ਦੀ ਰਾਏ ਦੀ। ਇਸ ਵੇਲੇ ਜਿਹੜਾ ਮਾਹੌਲ ਚੱਲ ਰਿਹਾ ਕਿਉਂਕਿ ਜਿਹੜੀਆਂ ਹੁਣ ਫਿਕਸਡ ਰੇਟ ਮੌਰਟਗੇਜਿਸ ਸੀਗੀਆਂ ਉਹਨਾਂ ਦਾ ਹੁਣ ਰਿਨਿਊਅਲ ਦਾ ਸਮਾਂ ਅੱਗੇ ਮੰਨਿਆ ਜਾ ਰਿਹਾ ਕਿ ਜ਼ਿਆਦਾਤਰ ਜਿਹੜੀਆਂ ਰਿਨਿਊਅਲਸ ਹੈਗੀਆਂ 2024 ਦੇ ਵਿੱਚ ਹੋਣੀਆਂ। 2024 ਦੇ ਦੌਰਾਨ ਜਦੋਂ ਇਹ ਰਿਨਿਊਅਲਸ ਹੋਣੀਆਂ ਬੜੇ ਵੱਡੇ ਚੈਲੰਜਿਸ ਲੋਕਾਂ ਨੂੰ ਆਲਰੇਡੀ ਫੀਲ ਹੋ ਰਹੇ ਨੇ। ਰਾਤਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ, ਸੋਚਾਂ ਚੱਲ ਰਹੀਆਂ ਨੇ, ਕਈ ਲੋਕਾਂ ਨੂੰ ਆਪਣੀਆਂ ਪ੍ਰੋਪਰਟੀਜ਼ ਹੱਥ ਦੇ ਵਿੱਚੋਂ ਖੁੱਸਦੀਆਂ ਨਜ਼ਰ ਆਉਂਦੀਆਂ। ਲੇਕਿਨ ਕੋਈ ਵੀ ਜਿਹੜੀ ਸਮੱਸਿਆ ਹੁੰਦੀ ਆ ਉਹਦਾ ਹੱਲ ਵੀ ਜ਼ਰੂਰ ਹੁੰਦਾ ਅਤੇ ਹੱਲ ਦੇ ਬਾਰੇ ਦੇ ਵਿੱਚ, ਸਿਨਾਰੀਓ ਦੇ ਬਾਰੇ ਦੇ ਵਿੱਚ, ਸਟ੍ਰੈਟਜੀ ਦੇ ਬਾਰੇ ਦੇ ਵਿੱਚ ਸਾਨੂੰ ਕਿਸੇ ਜੇ ਮਾਹਰ ਦੀ ਸਲਾਹ ਮਿਲ ਜਾਵੇ ਤਾਂ ਅਸੀਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਹੈ ਜੀ ਉਹਨਾਂ ਤੋਂ ਨਿਜਾਤ ਵੀ ਪਾ ਸਕਦੇ ਹਾਂ, ਉਹਨਾਂ ਦੇ ਵਿੱਚੋਂ ਬਾਹਰ ਵੀ ਆ ਸਕਦੇ ਹਾਂ। ਸੋ ਅੱਜ ਦੇ ਇਸ ਵਿਸ਼ੇ ਦੇ ਬਾਰੇ ਦੇ ਵਿੱਚ ਸਾਡੀਆਂ ਰਿਨਿਊਅਲ ਨੂੰ ਲੈ ਕੇ ਕੀ ਸਟ੍ਰੈਟਜੀਜ਼ ਹੋ ਸਕਦੀਆਂ ਨੇ, ਜੋ ਸਾਡੀਆਂ ਮੌਰਟਗੇਜਿਸ ਅੱਗੇ ਜਾ ਕੇ ਰਿਨਿਊ ਹੋਣੀਆਂ, ਕੁਝ ਦੀਆਂ 2024 'ਚ ਫਿਰ 2025 ਦੇ ਵਿੱਚ ਵੀ ਹੋਣਗੀਆਂ। ਉਹਨਾਂ ਰਿਨਿਊਅਲਸ ਨੂੰ ਲੈ ਕੇ ਸਾਡੀ ਕੀ ਸਟ੍ਰੈਟਜੀ ਹੋਵੇ, ਸਾਨੂੰ ਕਿਸ ਤਰੀਕੇ ਨਾਲ ਸੋਚਣਾ ਚਾਹੀਦਾ, ਸਾਨੂੰ ਪੈਨਿਕ ਨਹੀਂ ਹੋਣਾ ਚਾਹੀਦਾ। ਲੇਕਿਨ ਹਾਂ ਇਹਦੇ ਬਾਰੇ 'ਚ ਅਸੀਂ ਆਪਣੇ ਆਪ ਨੂੰ ਤਿਆਰ ਕਿੱਦਾਂ ਕਰਨਾ ਹੈ, ਇਹਦੇ ਬਾਰੇ 'ਚ ਗੱਲਬਾਤ ਕਰਨ ਲਈ ਅਸੀਂ ਸੱਦਾ ਦਿੱਤਾ ਜੀ ਸਾਡੇ ਸਟੂਡੀਓ ਦੇ ਵਿੱਚ ਅੰਮ੍ਰਿਤਾ ਭੋਗਲ ਮੌਰਟਗੇਜ ਬ੍ਰੋਕਰ ਨੂੰ। ਜੀ ਅੰਮ੍ਰਿਤਾ ਜੀ, ਸਵਾਗਤ ਪਹਿਲਾਂ ਦਾ ਤੁਹਾਡਾ। ਥੈਂਕ ਯੂ ਜਤਿੰਦਰ ਜੀ, ਥੈਂਕ ਯੂ ਸੋ ਮਚ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਕਿ ਅੰਮ੍ਰਿਤਾ ਜੀ ਜਿਹੜੇ ਹੈਗੇ ਨੇ ਇਹ ਮੌਰਟਗੇਜ ਐਡਵਾਈਜ਼ਰ ਨੇ। ਇਹ ਲੈਂਡਰਸ ਦੇ ਨਾਲ, ਹਰ ਇੱਕ ਕੈਟੇਗਰੀ ਦੇ ਲੈਂਡਰਸ ਦੇ ਨਾਲ, ਪ੍ਰਾਈਮ, ਏ, ਬੈਂਕ ਜਾਂ ਬੀ ਲੈਂਡਰਸ ਜਾਂ ਫਿਰ ਪ੍ਰਾਈਵੇਟ, ਸਾਰਿਆਂ ਦੇ ਨਾਲ ਡੀਲ ਵੀ ਕਰਦੇ ਨੇ। ਡੇ ਟੂ ਡੇ ਇਹਨਾਂ ਦੇ ਕੋਲੇ ਲੋਕਾਂ ਦੇ ਕੇਸਿਸ ਆਉਂਦੇ ਰਹਿੰਦੇ ਨੇ। ਸੋ ਉਸੇ ਤਜਰਬੇ ਦੇ ਵਿੱਚੋਂ ਅੱਜ ਆਪਾਂ ਇਹਨਾਂ ਦੇ ਵਿੱਚੋਂ ਜਿਹੜਾ ਹੈ ਉਹ ਫਾਇਦਾ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਇੱਕ ਤਰ੍ਹਾਂ ਨਾਲ ਵਨ ਸਟੋਪ ਸ਼ਾਪ ਹੈ ਜੀ ਕਿਸੇ ਵੀ ਤਰ੍ਹਾਂ ਦੀਆਂ ਰੈਜ਼ੀਡੈਂਸ਼ੀਅਲ ਮੌਰਟਗੇਜ ਸੋਲਿਊਸ਼ਨਸ ਨੂੰ ਲੈ ਕੇ। ਇੱਕ ਵਾਰ ਫਿਰ ਅੰਮ੍ਰਿਤਾ ਜੀ, ਆਪ ਜੀ ਨੂੰ ਸਵਾਗਤ ਕਹਿੰਦੇ ਹੋਏ ਅੱਜ ਦੇ ਸ਼ੋਅ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਥੈਂਕ ਯੂ ਜਤਿੰਦਰ ਜੀ। ਹਾਂਜੀ, ਕਿੱਦਾਂ ਤੁਸੀਂ ਕਿਹਾ ਕਿ ਅੱਜ ਰਿਨਿਊਅਲ ਸਭ ਤੋਂ ਇੰਪੋਰਟੈਂਟ ਚੀਜ਼ ਆਪਦੇ ਦਿਮਾਗ 'ਚ ਹੈਗੀ ਆ ਜੀ। ਆਪਾਂ ਸਾਰਿਆਂ ਨੂੰ ਪਤਾ ਰੇਟਸ ਆਲਰੇਡੀ ਵੱਧ ਗਿਆ ਜੀ, ਉਹ ਤਾਂ ਆਪਾਂ ਹੁਣ ਚੋਇਸ ਹੀ ਨਹੀਂ, ਆਪਾਂ ਐਕਸੈਪਟ ਆਪਾਂ ਨੂੰ ਕਰਨਾ ਹੀ ਪੈਣਾ। ਬਿਲਕੁਲ। ਬਟ ਸਭ ਤੋਂ ਵੱਡਾ ਕੁਐਸਚਨ ਨਾ ਆਇਆ ਕਿ ਜੋ ਹੁਣ ਰਿਨਿਊਅਲਸ ਆ ਰਿਹਾ, ਅਸੀਂ ਕਿੱਦਾਂ ਆਪਣੇ ਸੈਲਫ ਨੂੰ ਪ੍ਰੀਪੇਅਰ ਕਰੀਏ ਐਂਡ ਕਿਉਂ ਬਹੁਤ ਇੰਪੋਰਟੈਂਟ ਚੀਜ਼ ਆ। ਬਿਲਕੁਲ। ਇਹਦੇ ਵਿੱਚ ਪਹਿਲੀ ਗੱਲ ਤਾਂ ਜਦੋਂ ਰਿਨਿਊਅਲ ਦੀ ਗੱਲ ਆਉਂਦੀ ਹੈ, ਜਿਵੇਂ ਮੈਂ ਤਾਂ ਇੱਕ ਰਫ ਆਈਡੀਆ, ਤੁਹਾਨੂੰ ਜ਼ਿਆਦਾ ਆਈਡੀਆ ਹੋਣਾ ਹੈ ਕਿ ਕਿੰਨੇ ਕੁ ਲੋਕਾਂ ਦੇ ਸਾਹਮਣੇ ਇਹ ਜਿਹੜੀ ਹੈ ਸਮੱਸਿਆ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮਹਿਸੂਸ ਕਰ ਪਾ ਰਹੇ ਹੋ। ਦੇਖੋ ਜਤਿਨ ਜੀ, ਕਿੰਨਾ ਕੋਲ ਕਿਦਾ ਤੁਸੀਂ ਕਿਹਾ ਬਿਟਵੀਨ 2019 ਜਾਂ ਈਵਨ 2020 'ਚ ਜਾਂ 2018 'ਚ ਵੀ ਉਹਨਾਂ ਨੇ ਮੌਰਟਗੇਜ ਲਿੱਤੀਆਂ ਹੋਈ ਸੀ ਫਿਕਸਡ ਰੇਟ। ਬਿਕੋਜ਼ ਉਹਦਾ ਫਿਕਸਡ ਰੇਟ ਕਿੰਨੀਆਂ ਸੀਗੇ, ਉਹ ਕਲੋਜ਼ ਟੂ ਬਿਲੋ 3% ਸੀਗੇ ਫਿਕਸਡ ਰੇਟਸ। ਕਈਆਂ ਦੇ ਤਾਂ 2.5 2.2 ਤੇ ਵੀ ਸੀਗੇ 5 year ਫਿਕਸਡ ਰੇਟਸ। ਉਹਨਾਂ ਦੇ ਸਾਰਿਆਂ ਦੇ ਰਿਨਿਊਅਲਸ ਆ ਰਹੇ ਆ ਅਤੇ ਜੋ ਅੱਜ ਆਪਾਂ ਦੇਖਿਆ ਉਹਨਾਂ ਦਾ ਰੇਟ ਕੀ ਆ, ਉਹਨਾਂ ਦਾ ਰੇਟ 6% ਤੋਂ ਘੱਟ ਨਹੀਂ ਹੋਊਗਾ। ਇਟ ਇਜ਼ ਅ ਹਿਊਜ ਫਾਈਨੈਂਸ਼ੀਅਲ ਇੰਪੈਕਟ ਉਹਨਾਂ ਨੂੰ ਪਊਗਾ। ਦੈਟਸ ਵਾਈ ਅੱਜ ਰਿਨਿਊਅਲਸ ਆਰ ਵੈਰੀ ਇੰਪੋਰਟੈਂਟ। ਓਕੇ, ਇਹਦੇ ਵਿੱਚ ਕੀ ਇੰਪੋਰਟੈਂਟ ਆ, ਦੇਖੋ ਵੀ ਹੈਵ ਟੂ ਐਕਸੈਪਟ ਕਿ ਰੇਟਸ ਵੱਧ ਗਿਆ ਜੀ। You have to ask yourself, as कि मेरे को mortgage है, what can I do to allow कि increased financial impact? ਉਹ ਤਾਂ ਹੈਗਾ ਹੀ ਆ no matter what, ਉਹ ਹੈਗਾ ਹੀ ਆ। Okay, first thing ਆਪਦੇ self ਨੂੰ ਪੁੱਛੋ ਕਿ ਮੇਰਾ financial impact ਕਿੰਨਾ ਆ।
ਡੋਂਟ ਵੇਟ ਕਿ ਮੇਰੀ ਰਿਨਿਊਅਲ ਜਨਵਰੀ 2024 ਚ ਹੈ, ਚਲੋ ਅਸੀਂ ਦਸੰਬਰ ਚ ਦੇਖਾਂਗੇ। ਰਿਮੈਂਬਰ 120 ਡੇਜ਼ ਬਿਫੋਰ ਤੁਸੀਂ ਆ ਪਲੈਨਿੰਗ ਸ਼ੁਰੂ ਕਰ ਸਕਦੇ ਆ। Your current lender will already send your renewal package. ਜੀ। Don't just sign it. Negotiate. Shop around. ਦੂਸਰੇ lenders ਨਾਲ ਗੱਲ ਕਰੋ। Understand ਕਿ ਤੁਹਾਨੂੰ ਕੀ ਮਿਲ ਸਕਦਾ is number one. ਜੀ। Please do not just sign. Biggest ਇਹਦੇ ਵਿੱਚ ਆ ਕੇ negotiate ਕਰੋ. Number two. Understand ਕਰੋ ਕਿ should I take a fixed rate or should I take a variable rate? ਅੱਜ ਤਾਂ ਉਹ ਵੀ ਬਹੁਤ ਵੱਡਾ ਕੁਐਸਚਨ ਹੈ ਕਿ ਪਹਿਲਾਂ ਤਾਂ ਆਈ ਸੀਗਾ ਨਾ ਕਿ ਫਿਕਸਡ ਹੀ ਲਵਾਂਗੇ ਜੀ। 4-5 ਮਹੀਨੇ ਪਹਿਲਾਂ ਆਈ ਥਿੰਕ obvious option was fixed rate. ਜੀ। ਅੱਜ Jitendra ji, why is that not an obvious option? Why are clients still inclining towards variable rate? Can I tell you why, Jitendra ji? ਮੇਰਾ ਸਵਾਲ ਹੀ ਅਗਲਾ ਇਹ ਸੀਗਾ ਜੀ ਵੀ ਫਿਕਸਡ ਰੇਟ ਦੇ ਵਿੱਚ ਜਿਵੇਂ ਹੁਣ ਲੋਕਾਂ ਵਾਸਤੇ ਇੱਕ ਤਰ੍ਹਾਂ ਦਾ ਸਰਪ੍ਰਾਈਜ਼ ਐਲੀਮੈਂਟ ਹੋ ਗਿਆ ਉਹਨਾਂ ਵਾਸਤੇ। ਇੱਕ ਸਰਕਾਰ ਕਿਸੇ ਨੇ ਪ੍ਰੈਡਿਕਟ ਨਹੀਂ ਸੀ ਕੀਤਾ 2020 ਦੇ ਵਿੱਚ, ਕਿਸੇ ਨੂੰ ਲੱਗਦਾ ਨਹੀਂ ਸੀਗਾ 19 ਦੇ ਵਿੱਚ ਕਿ ਇਹ ਰੇਟਸ ਜਿਹੜੇ ਹੈਗੇ ਆ ਇਸ ਤਰ੍ਹਾਂ ਨਾਲ ਇੱਕ ਤੋਂ ਬਾਅਦ ਇੱਕ ਜਿਹੜੇ 10 ਵਾਰੀ ਜਾਂ 11 ਵਾਰੀ ਇੱਦਾਂ ਵੱਧ ਜਾਣਗੇ। ਉਹਨਾਂ ਵਾਸਤੇ ਤਾਂ ਮਤਲਬ ਇੱਕ ਤਰ੍ਹਾਂ ਨਾਲ ਜਿਹਨੂੰ ਕਹਿ ਲਓ ਵੀ ਉਹ ਕਹਾਵਤ ਨਹੀਂ ਹੁੰਦੀ ਸਰ ਮੁੰਡਾ ਤੇ ਹੀ ਓਲੇ ਪੜੇ, ਜਿਨ੍ਹਾਂ ਨੇ ਤਾਂ ਰੀਸੈਂਟਲੀ ਕਰ ਰਹੇ ਸੀਗੇ ਉਹ ਕਹਿੰਦੇ ਵੀ ਫਸ ਗਏ ਸੀ ਤਾਂ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਐਂ ਵੀ ਹੋ ਸਕਦਾ। ਸੋ ਲੋਕੀ ਹੁਣ ਵੇਰੀਏਬਲ ਤੇ ਉਹਦੇ ਵਿੱਚ ਵੀ ਬੜੇ ਜਿਹੜੇ ਹੁਣ ਇਸ ਵੇਲੇ ਜਿਹੜੇ ਡਿਸੀਜਨ ਲੈ ਰਹੇ ਆ ਉਹਨਾਂ ਵਾਸਤੇ ਇੱਕ ਬੜਾ ਇਹ ਮਸਲਾ ਹੈ ਕਿਵੇਂ ਡਿਸੀਜਨ ਲੈਣ। ਹਾਂਜੀ ਦਿਸ ਇਜ਼ ਦੇਖੋ ਜਤਿੰਦਰ, ਦਿਸ ਇਜ਼ ਮਾਈ ਓਪੀਨੀਅਨ। ਜੋ ਤੁਹਾਡਾ ਡਿਫਰੈਂਸ ਬਿਟਵੀਨ ਟੂਡੇਜ਼ ਵੇਰੀਏਬਲ ਰੇਟ ਐਂਡ ਫਿਕਸਡ ਰੇਟ ਇਜ਼ more than 0.7, if the difference is more than 0.7, then just incline towards a fixed rate. But a short-term fixed rate. जो मैं short term Kenya, I would not suggest कि lock yourself for 5 years. I would say between 2 to 3 years low. क्यों? Because we are hoping कि by next year, mid-fall next year, rates slowly start to come down. मैं तो नहीं कहती that rates will totally drop. It will take time, and by the time 1% भी पूरा करता साल 1.5 साल लग जाना, आधे 3 साल खत्म हो जाने हैं। So that is the reason I say take a short term. कि ਆਪਾਂ ਗੈਪ ਦੀ ਗੱਲ ਕਰ ਰਹੇ, ਜੋ ਗੈਪ 0.7 ਨਾਲੋਂ ਘੱਟ ਆ, then I would say take a variable rate. ਤੇ ਅੱਜ ਗੈਪ ਉਹਦੇ ਨਾਲੋਂ ਘੱਟ ਆ। ਮਤਲਬ ਜੇ 0.6 ਹੈ 0.5 ਹੈ, ਜੇ ਇੰਨਾ ਕੁ ਗੈਪ ਤੁਹਾਨੂੰ ਮਿਲ ਰਿਹਾ ਵੇਰੀਏਬਲ ਤੇ ਦੂਜਾ ਫਿਕਸਡ ਦੇ ਵਿੱਚ, ਤਾਂ ਫਿਰ ਵੇਰੀਏਬਲ ਲੈ ਲੈਣਾ ਚਾਹੀਦਾ। ਐਂਡ ਕਿਉਂ? ਜਦੋਂ ਤੁਸੀਂ ਵੇਰੀਏਬਲ ਰੇਟ ਲੈਣੇ ਆ, you can automatically fix it when the rates drop without paying a penalty. ਵੇਰੀਏਬਲ ਤੋਂ ਫਿਕਸਡ ਦੇ ਵਿੱਚ ਅਸੀਂ ਕਿਸੇ ਵੇਲੇ ਵੀ ਜਾ ਸਕਦੇ ਹਾਂ। ਹਾਂਜੀ। ਓਕੇ, ਫਿਕਸਡ ਦਾ ਜਿਹੜਾ ਹੁੰਦਾ ਉਹਦੇ ਵਾਸਤੇ ਅਸੀਂ 2 ਈਅਰ ਟਰਮ ਜਾਂ 3 ਈਅਰ ਟਰਮ ਜੇ ਲਈ ਹੈ ਉਸ ਤੋਂ ਬਾਅਦ ਚੇਂਜ ਕਰ ਸਕਦੇ ਹਾਂ। ਓਨਲੀ ਰਿਨਿਊਅਲ, ਉਹੀ ਗੱਲ ਵਾਪਸ ਆ ਜਾਂਦੀ ਹੈ ਨਾ ਰਿਨਿਊਅਲ ਤੇ ਕੱਲ। ਤੇ ਵੇਰੀਏਬਲ 'ਚ ਅਸੀਂ ਜਦੋਂ ਮਰਜ਼ੀ ਫਿਕਸਡ ਜਾ ਸਕਦੇ ਹਾਂ। ਸੋ ਦੈਟਸ ਐਨ ਇੰਪੋਰਟੈਂਟ ਪੁਆਇੰਟ। ਜੀ। ਸੋ ਦੈਟ ਇਜ਼ ਵੈਰੀ ਇੰਪੋਰਟੈਂਟ ਕਿ ਵਾਚ ਦੈਟ ਗੈਪ। ਓਕੇ, ਦੇਖੋ ਜਤਿੰਦਰ ਜੀ, ਦਿਸ ਇਜ਼ ਜਸਟ ਐਨ ਓਵਰਵਿਊ, ਬਟ ਤੁਹਾਡੀ ਰਿਸਕ ਟੋਲਰੈਂਸ ਇਜ਼ ਆਲਸੋ ਵੈਰੀ ਇੰਪੋਰਟੈਂਟ। ਕਿ ਤੁਹਾਡੀ ਰਿਸਕ ਟੋਲਰੈਂਸ ਹੈਗੀ ਕਿ again, मेरी opinion, I don't think there will be another increase, but maybe there might be one more in December. Apna next increase end of October cha. We don't anticipate another increase, but they're saying maybe in December there might be one. So you have to ask yourself, कि मेरे risk tolerance है क्या? Because when fixed comes down to say, you can go lock it whenever. Okay. So ਹੁਣ ਆਪਾਂ ਗੱਲ ਕੀਤੀ ਹੈ ਕਿ first negotiate your rates. Second ਆਪਾਂ ਗੱਲ ਕੀਤੀ ਹੈ ਕਿ ਆਪਾਂ fixed term ਲਈਏ ਜਾਂ variable ਲਈਏ. Third ਆਪਾਂ ਗੱਲ ਕਰੀਏ term ਦੀ. ਆਪਾਂ already touch ਕਰ ਚੁੱਕੇ। I would say ਅੱਜ ਜੋ ਤੁਸੀਂ term ਲੈਣੀ ਹੈ fixed rate ਦੀ ਤਾਂ short term ਲਓ। Just because we know in time to come rates will start to come down. Don't lock yourself for 5 years. ਇੱਕ ਸੁਮਿਤ ਜੀ ਦਾ ਸਵਾਲ ਆਇਆ ਅਮ੍ਰਿਤਾ ਜੀ। ਉਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ TD ਬੈਂਕ ਦੇ ਨਾਲ ਜਿਹੜਾ ਹੈ ਉਹ ਕੰਮ ਕਰਦੇ ਹੋ? ਐਬਸੋਲੂਟਲੀ ਕਰਦੀ ਹਾਂ। ਸੋ ਸੁਮਿਤ ਜੀ, ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਯੈਸ ਹੈ। TD ਬੈਂਕ ਦੇ ਨਾਲ ਆਪਣਾ ਉਹ ਤੁਹਾਨੂੰ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਨੇ। ਤੇ ਇੱਕ ਅਮਰੀਕ ਸਿੰਘ ਜੀ ਪੁੱਛ ਰਹੇ ਨੇ ਕਿ ਪਲੀਜ਼ ਐਕਸਪਲੇਨ ਬਰੀਫ ਵਾਟ ਇਜ਼ 0.7, ਜਿਹੜਾ ਆਪਾਂ ਡਿਫਰੈਂਸ ਦੀ ਗੱਲ ਕੀਤੀ ਸੀ ਉਹ ਦੁਬਾਰਾ ਥੋੜਾ ਜਿਹਾ ਦੱਸ ਦਿਓ। ਹਾਂਜੀ, ਥੈਂਕ ਯੂ ਸੋ ਮਚ ਫॉर दैट, ਦੈਟਸ ਅ ਵੈਰੀ ਗੁੱਡ ਕੁਐਸਚਨ। ਜੀ। 0.7 ਦਾ ਕੀ ਮਤਲਬ ਕਿ ਅੱਜ 3 year fixed, this is an example, ਜਤਿੰਦਰ ਜੀ, ਅੱਜ ਆਪਾਂ ਨੂੰ 3 year fixed 6.5% ਮਿਲ ਰਿਹਾ ਜੀ, ਤੇ ਅੱਜ variable rate 7.2 ਮਿਲ ਰਿਹਾ, which is prime. Or the difference between 7.2 and 6.5 ki 0.7. That is what we're talking about, the difference. Or let's say, आज
prime minus 0.2 are variable rate, which means 7% आज variable rate. The fixed rate 3 years is 6.5, or the difference 0.5 हो गया. That is the difference we're talking about. Okay, look, मैं नहीं कहती for sure you have to go by 0.7, but let's use logic in understanding के do I really want to fix at such a high rate? ਉਹਦੇ ਬਦਲੇ ਤਾਂ variable ਲੈ ਲਓ. And we know if things go as they are today, by next year, rates will start to go down. ਬਿਲਕੁਲ ਇਹਨੂੰ ਕੋਈ ਐਂ ਹਾਰਡ ਐਂਡ ਫਾਸਟ ਰੂਲ ਨਹੀਂ ਸਮਝਣਾ ਚਾਹੀਦਾ ਕਿ 0.7 ਆ ਤਾਂ 0.7 ਮਤਲਬ ਉਹ ਇੱਕ ਡੈਡਲਾਈਨ ਹੋ ਗਈ ਹੈ. ਮਤਲਬ ਇੱਕ ਆਪਾਂ ਨੂੰ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਇਹ ਇੱਕ ਬਾਰ ਰੱਖਣੀ ਪਏਗੀ ਜਿਹਦੇ ਨਾਲ ਕਿ ਅਸੀਂ ਇਹਨੂੰ ਇੱਕ ਡਿਸੀਜਨ ਮੇਕਿੰਗ ਅਸੀਂ ਆਪਣੀ ਕਰ ਸਕੀਏ. ਸੋ ਉਮੀਦ ਹੈ ਜੀ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ ਹੋਏਗਾ ਅਮਰੀਕ ਜੀ. ਸਵਾਲ ਤੁਹਾਡੇ ਹੋਰ ਵੀ ਆ ਰਹੇ ਨੇ, ਲੇਕਿਨ ਆਪਾਂ ਨਾਲ ਦੀ ਨਾਲ ਜਿਹੜੀ ਹੈਗੀ ਸਾਡੀ ਲੜੀ ਆ ਉਹ ਵੀ ਚੱਲਦੀ ਰੱਖਾਂਗੇ ਅਤੇ ਨਾਲ ਜਿਹੜੇ ਵਿੱਚ ਆਪਾਂ ਸਵਾਲ ਵੀ ਲੈਂਦੇ ਚੱਲਾਂਗੇ. ਅੱਛਾ ਅਮ੍ਰਿਤਾ ਜੀ, ਤੁਸੀਂ ਇੱਕ ਗੱਲ ਕੀਤੀ ਸੀ ਕਿ ਜਿਹੜੇ ਰਿਨਿਊਅਲ ਵਾਸਤੇ ਜਿਹੜੇ ਤੁਹਾਡੇ ਲੈਂਡਰਸ ਹੈਗੇ ਆ ਉਹ ਤੁਹਾਨੂੰ ਪੈਕੇਜ ਭੇਜ ਦਿੰਦੇ ਆ. ਬਹੁਤ ਸਾਰੇ ਆਪਣੇ ਜਿਹੜੇ ਗੱਲਾਂ ਇਨੋਸੈਂਟ ਲੋਕ ਹੁੰਦੇ ਆ ਜੀ, ਆਮ ਕਰਕੇ ਇਨੋਸੈਂਟ ਇਸ ਕਰਕੇ ਕਿ ਇਹਨਾਂ ਚੀਜ਼ਾਂ ਦੇ ਬਾਰੇ 'ਚ ਬਹੁਤਾ ਪਤਾ ਹੀ ਨਹੀਂ ਹੁੰਦਾ, ਸੋਚਦੇ ਵੀ ਨਹੀਂ, ਅਤੇ ਸਲਾਹ ਲੈਣ ਦੀ ਵੀ ਕਈ ਵਾਰ ਅਸੀਂ ਜਿਹੜੀ ਹੈਗੀ ਘੋਲ ਕਰ ਜਾਂਦੇ ਹਾਂ. ਕੰਮਾਂ ਕਾਰਾਂ 'ਚ ਇੰਨੇ ਰੁੱਝੇ ਹੁੰਦੇ ਆ, ਕਾਗਜ਼ ਆਏ, ਸਾਈਨ ਕੀਤੇ ਅਤੇ ਵਾਪਸ ਭੇਜਤੇ, ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਬੈਕ ਐਂਡ ਦੇ ਉੱਤੇ ਹੋ ਕੀ ਗਿਆ. ਇੱਕ ਨੈਗੋਸ਼ੀਏਸ਼ਨ ਦੇ ਬਾਰੇ ਆਪਾਂ ਨੂੰ ਜਿਹੜਾ ਹੈਗਾ, ਜਿਹੜੀ ਆਪਾਂ ਬਾਰਗੇਨਿੰਗ ਦੀ ਗੱਲ ਕਰਦੇ ਹਾਂ, ਉਹਦੇ ਬਾਰੇ 'ਚ ਕੁਝ ਦੋਸਤਾਂ ਦੇ ਵੀ ਸਵਾਲ ਆਇਆ, ਮੈਂ ਉਹ ਵੀ ਸ਼ਾਮਲ ਕਰੂੰਗਾ. ਪਹਿਲਾਂ ਤੁਸੀਂ ਇਹ ਕਿੱਟ ਨੂੰ ਕਿਵੇਂ ਆਪਾਂ ਡੀਲ ਕਰਨਾ, ਕਿੱਟ ਆ ਗਈ, ਉਸ ਤੋਂ ਬਾਅਦ ਸਾਡੇ ਲਈ ਜੇ ਮੈਂ ਮੰਨ ਲਓ ਜਿਹੜਾ ਹੈਗਾ ਉਹ ਮੌਰਗੇਜ ਲਈ ਹੋਈ ਹੈ, ਤਾਂ ਮੇਰੇ ਲਈ ਕੀ ਸਟੈਪ ਹੋਣੇ ਚਾਹੀਦੇ ਆ? ਫਰਸਟ ਸਟੈਪ ਦੇਖੋ ਕਿ ਉਹਨਾਂ ਨੇ ਤੁਹਾਨੂੰ ਕੀ ਆਫਰ ਕੀਤਾ. ਨੰਬਰ 1, ਤੁਸੀਂ ਉਹ ਸਮਝ ਲਿਆ ਕਿ ਮੈਨੂੰ ਉਹਨਾਂ ਨੇ 2-3 ਈਅਰ ਟਰਮ ਆ ਦਿੱਤਾ ਜਾਂ ਵੇਰੀਏਬਲ ਆ ਦਿੱਤਾ, ਉਹ ਤੁਸੀਂ ਸਮਝ ਲਿਆ ਜੀ. ਨੈਕਸਟ ਚੀਜ਼, ਬਿਫੋਰ ਸਾਈਨਿੰਗ ਔਰ ਇਵਨ ਸ਼ਾਪਿੰਗ ਅਰਾਊਂਡ, ਆਪਦੀ own financial situation ਨੂੰ ਸਮਝੋ. Because renewal is the only time, Jatinder ji, that if you want to remove equity or you want to refinance or you want to reevaluate your financial situation, you can do it without paying a penalty. Okay. ਅੱਜ ਉਹ ਕਿਉਂ important ਹੈ? Because ਜਤਿੰਦਰ ਜੀ, ਜੋ ਮੈਂ ਦੇਖਦੀ ਹਾਂ ਮੇਰੇ ਕਲਾਇੰਟਸ ਨਾਲ, ਜਦੋਂ ਰੇਟ ਵਧਣ ਲੱਗ ਗਏ ਨਾ, ਸਾਰਿਆਂ ਨੂੰ ਲੱਗੇ ਚਲੋ ਆ ਲਾਸਟ ਆ, ਓਕੇ. ਉਹਦੇ ਨਾਲ ਉਹਨਾਂ ਦੀਆਂ ਪੇਮੈਂਟਸ ਵਧੀ ਗਈਆਂ. ਟੂ ਸਸਟੇਨ ਦੈਮਸੈਲਵਸ ਕ੍ਰੈਡਿਟ ਕਾਰਡ ਯੂਜ਼ ਕਰ ਲਿਆ, ਲਾਈਨ ਆਫ ਕ੍ਰੈਡਿਟ ਯੂਜ਼ ਕਰ ਲਈ, ਕਈਆਂ ਕੋਲ ਹੋਮ ਐਕੁਇਟੀ ਲਾਈਨਸ ਵੀ ਆ, ਉਹ ਵੀ ਯੂਜ਼ ਕਰ ਲਿਆ. ਦੇ ਸਟਾਰਟਡ ਐਗਜ਼ੌਸਟਿੰਗ all those debts just to manage their payments. Of course. ਜੀ. I have seen clients kinna call 70,000 combined data on just credit cards. Credit cards are very expensive. Kayan de 18% interest, kayan de 30% we interest. Okay. So this is when you do the renewal anda ya, or you're close to your renewal, evaluate your situation. Can I consolidate this debt into your mortgage? Remember, हाँ पर कहने के rates high है mortgage दे, but you're paying even higher on those debts. मैं ही हैरान जी भी 6-7% ਜਾਂ 8% ਪੇ ਕਰਨ ਵਾਸਤੇ ਜੇ ਕੋਈ 30% ਵਾਲੀ ਲਾਈਨ ਆਫ ਕ੍ਰੈਡਿਟ ਚੱਕ ਰਿਹਾ ਹੈ, ਤਾਂ ਫਿਰ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਡਿਜ਼ਾਸਟਰ ਹੈ ਜਿਹਨੂੰ ਆਪਾਂ ਕਹੀਏ. ਕਈਆਂ ਨੇ ਤਾਂ ਸੈਕੰਡ ਮੌਰਗੇਜਸ, ਥਰਡ ਮੌਰਗੇਜਸ ਵੀ ਚੱਕੀਆਂ ਹੋਈਆਂ. ਪਲੀਜ਼ ਆਪਦੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਸਟ੍ਰੇਟ ਲਾਈਨ ਕਰੋ. ਡੋਂਟ ਲੁੱਕ ਐਟ ਦਿਸ ਐਜ਼ ਅ ਸ਼ਾਰਟ ਟਰਮ. ਅ ਸਿਚੁਏਸ਼ਨ ਇਜ਼ ਨਾਟ ਜਸਟ ਗੋਇੰਗ ਟੂ ਇੰਪਰੂਵ ਓਵਰਨਾਈਟ. is a very big problem in today's market. And my clients no blame nahi kardi. Look, we were not prepared for this, but I feel you need to streamline your finances back. ਬਿਲਕੁਲ. ਇਹਨਾਂ ਚੀਜ਼ਾਂ 'ਤੇ ਸਾਨੂੰ ਬਾਰ-ਬਾਰ ਗੱਲ ਵੀ ਇਸੇ ਕਰਕੇ ਕਰਨੀ ਪੈਂਦੀ ਹੈ, ਕਿਉਂਕਿ ਅਸੀਂ ਕਈ ਚੀਜ਼ਾਂ ਨੂੰ ਜਿਹੜਾ ਹੈ ਉਹ ਜਿਸ ਤਰੀਕੇ ਨਾਲ, ਜਿਸ ਪਰਸਪੈਕਟਿਵ ਨਾਲ ਦੇਖਣਾ ਬਣਦਾ ਹੈ, ਅਸੀਂ ਉਹਨੂੰ ਟਾਲ ਮਟੋਲ ਕਹਿ ਲਈਏ, ਜਾਂ ਆਪਾਂ ਸ਼ਾਇਦ ਇਹੀ ਚੀਜ਼ ਸਾਨੂੰ ਲੱਗਦੀ ਰਹਿੰਦੀ ਆ ਵੀ ਬਸ ਇਹ ਟੈਂਪਰੇਰੀ ਹੈ. ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਗੱਲ ਕੀਤੀ ਕਿ ਲੋਕ ਆਪਣੇ ਉਹਨਾਂ ਨੂੰ ਲੱਗਿਆ ਵੀ ਚਲੋ ਇੱਕ ਇਨਕਰੀਜ਼ ਹੈਗੀ ਆ, ਫਿਰ ਇਹ ਵਾਪਸ ਆ ਜਾਊਗੀ, ਰਿਵਰਸ ਹੋ ਜਾਊਗੀ, ਪਰ ਇਸ ਤਰ੍ਹਾਂ ਹੋਇਆ ਨਹੀਂ, ਅਤੇ ਹਲੇ ਵੀ ਜਿਹੜਾ ਨੀਅਰ ਫਿਊਚਰ ਦੇ ਵਿੱਚ ਇੰਨੀ ਜਲਦੀ ਇਹ ਹੁੰਦਾ ਜਾਪਦਾ ਨਹੀਂ. ਚਲੋ ਲਾਈਨ ਆਫ ਕ੍ਰੈਡਿਟ ਨਹੀਂ ਚੱਕਣੀ, ਹੋਰ ਜਿਹੜੇ ਆਪਸ਼ਨਸ ਜਿਹੜੀਆਂ ਲੋਕਾਂ ਨੇ ਐਕਸਪਲੋਰ ਕੀਤੀਆਂ, ਕ੍ਰੈਡਿਟ ਕਾਰਡ ਕੀਤਾ, ਹੋਰ ਕੀਤਾ, ਉਹ ਨਹੀਂ ਆਪਾਂ ਨੂੰ ਕਰਨਾ ਚਾਹੀਦਾ. ਫਿਰ ਪੇ ਆਫ ਕਿੱਦਾਂ ਕਰਨ? ਫਿਰ ਉਹਨਾਂ ਕੋਲ ਆਪਸ਼ਨਸ ਕੀ ਹੈਗੀਆਂ? ਉਹੀ ਨਾ, ਫਿਰ ਵਾਟ ਹੈਪਨਸ, ਜਿੱਦਾਂ ਤੁਸੀਂ ਇਕੱਲਾ ਇੱਥੇ 100 ਆ ਕ੍ਰੈਡਿਟ ਕਾਰਡ 'ਚ $50 ਪਾਤਾ, ਦੂਜੇ 'ਚ 100 ਪਾਤਾ, ਯੂ ਓਨਲੀ ਪੇਇੰਗ ਦ ਬੇਅਰ ਮਿਨੀਮਮ, ਪਰ ਤੁਹਾਡਾ ਕਰਜ਼ਾ ਉੱਥੇ ਦੇ ਉੱਥੇ ਹੀ ਰਹਿੰਦਾ, ਕਰਜ਼ਾ ਤਾਂ ਉਤਰਦਾ ਹੀ ਨਹੀਂ. ਉਹ ਤਾਂ ਵੱਧ ਰਿਹਾ, ਉਹ ਤਾਂ ਵੱਧ ਰਿਹਾ ਆ. ਸੋ renewal ਤੋਂ ਪਹਿਲਾਂ look at your finance, consolidate your debt.
make it into one single payment. ਤੁਹਾਡੀ cash flow ਵੀ improve ਹੋਊਗੀ. You will save money because all this time you are only paying interest. ਕੰਸੋਲੀਡੇਸ਼ਨ, ਡੈਟ ਕੰਸੋਲੀਡੇਸ਼ਨ ਦੀ ਅਮ੍ਰਿਤਾ ਜੀ ਆਪਾਂ ਗੱਲ ਕਰ ਰਹੇ ਸੀਗੇ. ਮੈਂ ਚਾਹੂੰਗਾ ਪਹਿਲਾਂ ਥੋੜ੍ਹਾ ਜਿਹਾ, ਤਾਂ ਕਿਉਂਕਿ ਇਹ ਬੜੀ ਇੱਕ ਟੈਕਨੀਕਲ ਟਰਮ ਹੋ ਜਾਂਦੀ ਹੈ, ਜੇ ਮੇਰੇ ਵਰਗਾ ਬਿਲਕੁਲ ਸਿੱਧਾ ਸਾਦਾ ਜਿਹਾ ਬੰਦਾ ਜਿਹਨੇ ਹਜੇ ਡੈਟ ਦੇ ਨਾਲ ਹਜੇ 2-4 ਹੋਇਆ ਹੀ ਹੈ ਨਵਾਂ ਉਹਨੂੰ ਸ਼ਾਇਦ ਸਮਝ ਨਾ ਲੱਗੇ. ਪਹਿਲਾਂ ਤਾਂ ਡੈਟ ਕੰਸੋਲੀਡੇਸ਼ਨ ਥੋੜ੍ਹਾ ਜਿਹਾ ਸਮਝਾ ਦਿਓ, ਤੇ ਫਿਰ ਇਸ ਤੋਂ ਇਲਾਵਾ ਹੋਰ ਕੀ ਕੀਤਾ ਜਾ ਸਕਦਾ ਹੈ, ਇਹਦੇ ਬਾਰੇ 'ਚ ਆਪਾਂ ਗੱਲ ਕਰੀਏ. Debt consolidation ਦਾ ਕੀ ਮਤਲਬ? Let's take the word of debt first. Debt ਦਾ meaning ਕਿ ਆਪਣੇ ਕੋਲ ਕਰਜ਼ੇ ਆ. Remember there's mortgage ਵੀ ਤਾਂ ਕਰਜ਼ਾ ਆ ਜੀ, credit card ਵੀ ਕਰਜ਼ਾ ਆ, line of credit ਵੀ ਕਰਜ਼ਾ. Remember, but there is good debt and there is bad debt. Why do we see as mortgage ਨੂੰ ਆਪਾਂ ਕਿਉਂ good debt ਕਹਿੰਦੇ ਆ? Because ਉਹ ਆਪਾਂ ਨੂੰ value ਦਿੰਦੀ ਆਪਣੀ. ਚਲੋ ਆਪਣੀ ਆਪਾਂ mortgage ਵੀ ਦਿੰਦੇ ਆ, ਬਟ ਓਵਰ ਟਾਈਮ ਜਦ ਆਪਾਂ ਪ੍ਰੋਪਰਟੀ ਨੂੰ ਹੋਲਡ ਕਰਦੇ ਆ, ਐਪਰੀਸ਼ੀਏਟ ਹੁੰਦੀ ਹੈ, ਇਕੁਇਟੀ ਬਿਲਡ ਹੁੰਦੀ ਹੈ, ਸੋ ਇਟਸ ਅ ਗੁੱਡ ਡੈਟ. ਹਾਂ, ਆਪਾਂ ਇੰਟਰਸਟ ਵੀ ਦਿੰਦੇ, ਬਟ ਉਹਦੇ ਨਾਲੋਂ ਜ਼ਿਆਦਾ ਆਪਣੀ ਐਪਰੀਸੀਏਸ਼ਨ ਆ. ਬਿਲਕੁਲ. ਸੋ ਇਟ ਇਜ਼ ਅ ਗੁੱਡ ਡੈਟ. ਬੈਡ ਡੈਟ ਆਪਾਂ ਕ੍ਰੈਡਿਟ ਕਾਰਡ ਦੇ ਐਗਜ਼ਾਮਪਲ ਹੈ. ਕ੍ਰੈਡਿਟ ਕਾਰਡ ਤੁਹਾਨੂੰ ਕੀ ਵੈਲਿਊ ਦਿੰਦੀ ਹੈ? ਐਕਚੁਅਲੀ ਤੁਹਾਡੇ ਪੈਸੇ ਡਰੇਨ ਕਰਦੀ ਹੈ. ਇਟਸ ਓਨਲੀ ਡਰੇਨਿੰਗ ਯੂ. ਲਾਈਨ ਆਫ ਕ੍ਰੈਡਿਟ ਲੈ ਲਓ, same thing. So those are all bad debts and they're very high interest debts. ਜਿਹੜੀਆਂ ਚੀਜ਼ਾਂ ਡੈਪਰੀਸ਼ੀਏਟ ਹੁੰਦੀਆਂ, ਜਿਹੜੀਆਂ ਚੀਜ਼ਾਂ ਦੀ ਵੈਲਿਊ ਘਟਦੀ ਹੈ ਸਮੇਂ ਦੇ ਨਾਲ, ਉਹ ਚਾਹੇ ਕੋਈ ਕਾਰ ਹੋ ਗਈ, ਕੋਈ ਸਾਡਾ ਕੋਈ ਹੋਰ ਚੀਜ਼ ਹੋ ਸਕਦੀ ਹੈ ਜਿਹਦੀ ਵੈਲਿਊ ਘਟਣੀ ਹੈ ਸਮੇਂ ਦੇ ਨਾਲ, ਉਹਦੇ ਉੱਤੇ ਜਿਹੜਾ ਅਸੀਂ ਕਰਜ਼ ਲਿਆ ਹੈ ਉਹ ਸਾਡਾ ਬੈਡ ਡੈਟ ਹੈ. ਅਤੇ ਜਿਹੜੀਆਂ ਚੀਜ਼ਾਂ ਦੀ ਵੈਲਿਊ, ਜਿਵੇਂ ਘਰ ਹੋ ਗਿਆ, ਉਹ ਐਪਰੀਸ਼ੀਏਟ ਹੋਣੀ ਹੈ. ਤੁਹਾਡੀ ਕੋਈ ਕਮਰਸ਼ੀਅਲ ਬਿਲਡਿੰਗ ਹੋ ਗਈ, ਉਹ ਤੁਹਾਡਾ ਵਧਣੀ ਹੈ ਜਿਹਦੀ ਵੈਲਿਊ. ਤਾਂ ਜਾਂ ਤੁਸੀਂ ਕੋਈ ਕਮਰਸ਼ੀਅਲ ਵਹੀਕਲ ਲਿਆ ਜਿਹੜਾ ਤੁਹਾਨੂੰ ਕਮਾਈ ਕਰਕੇ ਦੇ ਰਿਹਾ, ਤਾਂ ਉਹਨੂੰ ਅਸੀਂ ਜਿਹੜਾ ਹੈ ਉਹ ਗੁੱਡ ਡੈਟ ਕਹਿ ਸਕਦੇ ਹਾਂ. ਬਿਕੋਜ਼ ਉਹ ਤਾਂ ਤੁਸੀਂ ਰਾਈਟ ਆਫ ਵੀ ਕਰ ਸਕਦੇ, ਬਿਜ਼ਨਸ ਐਕਸਪੈਂਸ ਵੀ ਕਰ ਸਕਦੇ. ਔਰ ਲੈਟਸ ਸੇ you have a car loan ਅੱਜ, but you have a good interest rate on it. ਕਈਆਂ ਦੇ ਤੱਕ 4% ਦੇ ਇੰਟਰਸਟ ਰੇਟਸ ਆ. ਮੈਂ ਇੰਟਰਸਟ ਫ੍ਰੀ ਵੀ ਜਾਣਦਾ ਜੀ, ਕੁਝ ਲੋਕਾਂ ਕੋਲੇ ਇੰਟਰਸਟ ਫ੍ਰੀ ਵੀ ਹੈਗੇ ਆ. ਲੀਵ ਇਟ ਅਲੋਨ, ਡੋਂਟ ਟੱਚ ਇਟ. ਬਟ ਕਿ ਤੁਹਾਡੇ ਕ੍ਰੈਡਿਟ ਕਾਰਡਸ ਆ, ਲਾਈਨ ਆਫ ਕ੍ਰੈਡਿਟਸ ਆ, ਉਹਨੂੰ ਮੇਕ ਇਟ ਇਨਟੂ ਵਨ ਰਾਊਂਡਡ ਪੇਮੈਂਟ. ਉਹਨੂੰ ਆਪਾਂ ਕੰਸੋਲੀਡੇਟ ਕਰਨਾ. ਸੋ ਹਾਊ ਕੈਨ ਯੂ ਡੂ ਇਟ? ਲੈਟਸ ਟੇਕ ਐਨ ਐਗਜ਼ਾਮਪਲ ਜਸਟ ਫॉर ਐਵਰੀਬਡੀ. ਅੱਜ ਤੁਹਾਡੇ ਕੋਲ ਕਾਰ ਆ, ਉਹਦੀ ਆਊਟਸਟੈਂਡਿੰਗ ਮਾਰਗੇਜ 6 ਲੱਖ ਆ. ਰਾਈਟ. ਕਾਰ ਦੀ ਵੈਲਿਊ $1 million ਆ. ਠੀਕ ਹੈ. Bank says, I will give you 80% of the value of your home. Okay. So 80% of 1 million, 8 ਲੱਖ ਹੋ ਗਿਆ. ਠੀਕ ਹੈ. 6 ਲੱਖ ਦੀ ਤੁਹਾਡੀ ਆਊਟਸਟੈਂਡਿੰਗ ਮਾਰਗੇਜ ਆ. 8 ਲੱਖ bank says, I can give you as long as you qualify. Okay. 2 ਲੱਖ ਦੀ ਗੈਪ ਹੋ ਗਈ. Now ਤੁਹਾਡੇ ਕੋਲ ਡੈਟ ਹੈਗਾ 70,000 ਦਾ. ਜੀ. We can take your mortgage to of 670,000. ਮੈਂ ਤੁਹਾਨੂੰ ਆ ਨਹੀਂ ਕਹਿੰਦੀ ਕਿ ਪੂਰਾ 8 ਲੱਖ ਲਓ. Don't take what you don't need. Just because it's available or maybe because you qualify, just take it. Don't even over exert yourself. ਬਿਨਾਂ ਲੋੜ ਤੋਂ ਤਾਂ ਦਵਾਈ ਵੀ ਜ਼ਹਿਰ ਬਣ ਜਾਂਦੀ ਹੈ ਜੀ. So that is ਕਿ ਹੁਣ ਨਵੀਂ mortgage ਤੁਹਾਡੀ 670,000 ਦੀ ਹੋ ਜਾਂਦੀ ਹੈ. ਤੁਹਾਡੀ ਇੱਕ ਪੇਮੈਂਟ ਹੁੰਦੀ ਆ ਹੁਣ. That is what we mean by debt consolidation. ਜੀ. Okay. What other ways, Jitin ji, can we take? ਹੁਣ ਆਪਾਂ ਗੱਲ ਕਰੀਏ ਕਿ ਆਪਾਂ ਡੈਟ ਕੰਸੋਲੀਡੇਸ਼ਨ ਕਰ ਕਿ ਕਲਾਇੰਟ ਕਹਿੰਦੇ ਦੇਖੋ ਖਰਚੇ ਵੱਧ ਰਹੇ ਆ, ਬਟ ਸਾਡੀ ਇਨਕਮ ਤਾਂ ਸੇਮ ਹੀ ਆ. ਬਿਲਕੁਲ. ਇਨਕਮ ਤਾਂ ਵੱਧ ਹੀ ਨਹੀਂ ਰਹੀ. ਇੱਕ ਚੀਜ਼ ਪਹਿਲਾਂ ਹੈ ਕਿ ਫਾਈਂਡ ਡਿਫਰੈਂਟ ਐਵੇਨਿਊਜ਼ ਟੂ ਇਨਕਰੀਜ਼ ਯੋਰ ਇਨਕਮ. ਫੋਰ ਐਗਜ਼ਾਮਪਲ ਹੁਣ ਜਦੋਂ ਰਿਨਿਊਅਲ ਆ ਰਿਹਾ ਆ, ਥੋੜੀ ਜਿਹੀ ਐਕੁਇਟੀ ਕਢਾ ਕੇ ਮੇਬੀ ਆਪ ਡੂ ਯੂ ਹੈਵ ਐਨ ਆਪਸ਼ਨ ਟੂ ਫਿਨਿਸ਼ ਯੋਰ ਬੇਸਮੈਂਟ ਐਂਡ ਮੇਕ ਇਟ ਇਨਟੂ ਅ ਸੈਪਰੇਟ dwelling for rental purposes. Ajkal rentals are paying well. Ji. That is also another way which will help you to pay your mortgage. Okay? So find other ways of increasing your income. Ji. The other things I will say is ab de kharche katao. Especially keri apa discretionary spending kenne, meaning luxury spending, bar khana, holidays jana. You know, if we have to make a short-term sacrifice, don't get me wrong, I know life is very stressful, but if you have to make a short-term sacrifice just to manage your month-to-month or day-to-day running, then you have to do it. ਅਮ੍ਰਿਤਾ ਜੀ, ਕੁਛ ਲਿਸਨਰਸ ਦੇ ਸਵਾਲ ਨੇ ਜਿਨ੍ਹਾਂ ਨੂੰ ਆਪਾਂ ਜਿਹੜੇ ਹੈਗੇ ਪੁੱਛ ਰਹੇ ਨੇ, ਉਹਦੇ ਬਾਰੇ 'ਚ ਗੱਲ ਕਰ ਲਈਏ. ਅਤਿੰਦਰ ਹੋਣਾ ਦਾ ਸਵਾਲ ਹੈ ਜੀ, ਉਹ ਪੁੱਛਦੇ ਆ ਕਿ ਇਨਕਰੀਜ਼ਿੰਗ ਅਮੋਰਟਾਈਜ਼ੇਸ਼ਨ ਟਰਮ ਜਿਹੜੀ ਹੈਗੀ ਹੈ ਬੈਨੀਫੀਸ਼ੀਅਲ ਹੈ? ਦੇਖੋ, in simple terms, increased amortizations ki generally ਆਪਾਂ ਨੂੰ 25 ਸਾਲ ਜਾਂ 30 ਸਾਲ ਮਿਲਦੀ ਹੈ. ਜੀ. Okay. Increasing it longer can be a good thing and can be a bad thing. Okay.
ਬੈਡ ਥਿੰਗ ਬਿਕੋਜ਼ ਓਬਵੀਅਸਲੀ ਕਿੰਨਾ ਤੁਸੀਂ ਜ਼ਿਆਦਾ ਸਟ੍ਰੈਚ ਕਰ ਰਹੇ ਆਪਦੀ ਮੌਰਗੇਜ ਨੂੰ ਉਨਾ ਹੀ ਜ਼ਿਆਦਾ ਤੁਸੀਂ ਇੰਟਰਸਟ ਦੇ ਰਹੇ ਸੋ ਯੂ ਆਰ ਟੇਕਿੰਗ ਲੋਂਗਰ ਟੂ ਪੇ ਯੋਰ ਮੌਰਗੇਜ ਐਂਡ ਯੂ ਆਰ ਪੇਇੰਗ ਮੋਰ ਇੰਟਰਸਟ ਬਿਲਕੁਲ ਬਟ ਸਮਟਾਈਮਸ ਜਤਿੰਦਰ ਜੀ ਵੀ ਨੀਡ ਦੈਟ to manage our month-to-month cash flow because किन्नी लंबी amortization उन्नी घट थोड़ी monthly payment because वो stretch हो जाती है. So you have to wait. I wouldn't say that you take more than 30 years because I know by default key lenders when the trigger point and rate reached they didn't increase your payment उन्हें payment नहीं वधाई but उन्हें amortization वधाती. So on कईयां दी amortization 35 तो ज़्यादा भी है. But if you have a choice, I would say थोड़े extra pay करो to decrease your amortization. But let's say to say you're buying a first-time home buyer or you're a new buyer and you're just asking amortization cut लेनी चाहिए. I would say take 30 years. अब the cash flow करो. जी. But कालो थोनु काम तो bonus मिलता or you manage to save. Paid off every month. A lot of lenders give you this prepayment privileges. You can pay up to 15% above and beyond your monthly payments. So 30 years is not a bad thing, at least for the cash flow comfortable. ਸੋ ਇਹਨੂੰ ਲਗਜ਼ਰੀ ਨਹੀਂ ਬਣਾਉਣਾ ਚਾਹੀਦਾ ਕਿ ਅਸੀਂ ਆਪਣੀਆਂ ਪੇਮੈਂਟਸ ਨੂੰ ਘੱਟ ਕਰਨ ਦੇ ਚੱਕਰ ਦੇ ਵਿੱਚ ਅਸੀਂ ਅਮੋਰਟਾਈਜੇਸ਼ਨ ਨੂੰ ਵਧਾਈ ਚੱਲੀਏ. ਅਮੋਰਟਾਈਜੇਸ਼ਨ ਬੇਸਿਕਲੀ ਦੇਣੇ ਤਾਂ ਪੈਣੇ ਹੀ ਆ ਪੈਸੇ ਆਪਾਂ ਨੂੰ, ਅਤੇ ਜਿੰਨਾ ਲੰਬਾ ਸਮਾਂ ਦੇਵਾਂਗੇ ਉਨਾ ਸਾਡਾ ਵਿਆਜ ਜਿਹੜਾ ਹੈਗਾ ਉਹਦਾ ਪੋਰਸ਼ਨ ਉਹ ਜ਼ਿਆਦਾ ਜਾਂਦਾ ਰਹੇਗਾ. ਅਤੇ ਜਿੱਥੇ ਜਿੱਥੇ ਹੋ ਸਕੇ ਜਦੋਂ ਸਾਡੇ ਕੋਲ ਕੋਈ ਸਰਪਲਸ ਮਨੀ ਕਿਸੇ ਪਾਸਿਓਂ ਸਾਡੇ ਕੋਲ ਆਈ ਤਾਂ ਉਹਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਡੈਟ ਨੂੰ ਪੇ ਆਫ ਕਰੀਏ ਤਾਂ ਕਿ ਸਾਡਾ ਅਮੋਰਟਾਈਜੇਸ਼ਨ ਜਿਹੜੀ ਆ ਉਹ ਘੱਟ ਸਕੇ. ਗੁਰਸ਼ਰਨ ਸਿੰਘ ਸੰਘਾ ਹੋਣਾ ਦਾ ਮੈਸੇਜ ਹੈ ਜੀ, ਕਹਿੰਦੇ if 30 days before fixed 6.4 now chance change. ਮੇਰੇ ਖਿਆਲ ਸ਼ਾਇਦ ਇਹ ਪੁੱਛਣਾ ਚਾਹੁੰਦੇ ਵੀ ਕੋਈ 6.4 ਤੋਂ ਬਦਲਣ ਦੇ ਚਾਂਸ ਹੈ? ਕਿ ਫਿਕਸਡ ਰੇਟਸ ਜਤਿੰਦਰ ਜੀ are not decided by Bank of Canada. ਜੀ. Fixed rates are actually ਕਿਹੜੇ government ਦੇ 5-year bonds ਆ ਨਾ ਕਿ ਆਪਾਂ stocks ਕਹਿੰਦੇ ਆ bonds ਆ. It is dependent on the supply and demand. ਜਦੋਂ ਮਾਰਕੀਟ 'ਚ there is a lot of uncertainty ਤਾਂ ਉਹਨਾਂ ਦੀ ਡਿਮਾਂਡ ਵੱਧ ਜਾਂਦੀ ਆ ਜੀ because people are scared to put money in stocks or bonds 'ਚ ਪਾ ਦਿੰਦੇ because they're very safe. They're safe investments. ਜੀ. ਫਿਰ ਉਹਦੇ ਨਾਲ ਰੇਟ ਥੋੜ੍ਹਾ ਜਿਹਾ ਵੱਧ ਜਾਂਦਾ. ਬਟ ਜਦੋਂ ਵਾਈਸ ਵਰਸਾ ਹੁੰਦਾ ਆ then it goes down. So ਅੱਜ ਉਹਨਾਂ ਦਾ ਕੁਐਸਚਨ ਕਿ ਅੱਜ 6.4 ਆ ਕੇ 30 ਡੇਜ਼ 'ਚ ਕੁਝ ਚੇਂਜ ਹੋ ਸਕਦਾ? ਨਹੀਂ, ਉਹ ਕਹਿੰਦੇ 30 ਡੇਜ਼ ਜਿਹੜਾ ਹੈਗਾ if 30 days before fixed 6.4 ਹੈ, ਹੁਣ ਚਾਂਸ ਹੈ ਚੇਂਜ ਹੋਣ ਦੇ, ਇਹ ਪੁੱਛ ਰਹੇ ਹੋ? I don't think so. But again, ਹੁਣ ਜੋ ਦੁਨੀਆ 'ਚ ਚੱਲ ਰਿਹਾ ਆ it could affect us too. Maybe it could come down. But unlikely ਕਿ ਅੰਨਾ ਫਰਕ ਪਊਗਾ. ਇਹਨੂੰ ਪ੍ਰਿਡਿਕਟ ਕਰਨਾ ਵੈਸੇ ਥੋੜਾ ਜਿਹਾ ਟ੍ਰਿਕੀ ਜਿਹੜਾ ਹੈਗਾ ਹੋ ਸਕਦਾ. I doubt ਅੰਨਾ ਫਰਕ. ਮਨਜਿੰਦਰ ਵੜਿੰਗ ਹੋਣਾ ਦਾ ਇੱਕ ਸਵਾਲ ਹੈ ਜੀ, ਉਹ ਕਹਿੰਦੇ ਕਿ 7 to 8,000 ਉਹਨਾਂ ਦੀ ਇਨਕਮ ਹੈ. ਤੁਹਾਨੂੰ ਲੱਗਦਾ ਵੀ ਕੈਨੇਡਾ ਦੇ ਵਿੱਚ ਮੈਂ ਜ਼ਿੰਦਗੀ 'ਚ ਕਦੇ ਘਰ ਲੈ ਸਕੂੰਗਾ? ਹੁਣ ਦੇਖੋ I know it's difficult. ਜੀ. I really feel it it is very difficult. Very difficult. But I don't think it's wrong to start small. ਕਈਆਂ ਨੂੰ ਹੁੰਦਾ ਜੋ ਅਸੀਂ ਲੈਣਾ ਤਾਂ ਅਸੀਂ ਇੱਕ ਫਿਰ ਨਾ ਸੈਮੀ ਡੀਟੈਚਡ ਹੀ ਲੈਣਾ ਜਾਂ ਅਸੀਂ ਇੱਕ ਫਿਰ ਡੀਟੈਚ ਨਾ ਹੋ 1.5 ਦਾ ਹੀ ਲੈਣਾ. I always say start somewhere. In fact ਅੱਜ ਜਤਿੰਦਰ ਜੀ we know in rent ਵੱਧ ਰਹੀ ਹੈ ਮਾਰਕੀਟ 'ਚ. ਜੀ. It is actually a fully buyer's market. Even if you have to start small, ਭਾਵੇਂ condo ਹੋਵੇ ਜਾਂ ਛੋਟਾ ਟਾਊਨ ਹਾਊਸ ਹੋਵੇ, start. ਸ਼ੁਰੂ ਕਿਤੋਂ ਤਾਂ ਕਰੋ. ਆਹੀ ਪ੍ਰੋਪਰਟੀ 3-4 ਸਾਲਾਂ 'ਚ even 2-3 ਸਾਲਾਂ 'ਚ will appreciate. ਆਹੀ ਘਰ 'ਚੋਂ equity ਕੱਢ ਕੇ ਤੁਸੀਂ ਵੱਡਾ ਆਪਾਂ ਸਾਰੇ we've all grown this way. But don't think ਕਿ ਮੈਂ ਉਦੋਂ ਹੀ ਲਊਂਗਾ when I can afford that big home. ਅੱਛਾ, ਮੈਨੂੰ ਇਹ ਲੱਗਦਾ ਵੀ ਅਸੀਂ ਬਹੁਤੀ ਵਾਰ ਕੀ ਕਰਦੇ ਹਾਂ ਨਾ, ਅਸੀਂ ਘਰ ਪਹਿਲਾਂ ਪਸੰਦ ਕਰਦੇ ਹਾਂ, ਕੁਆਲੀਫਿਕੇਸ਼ਨ ਅਤੇ ਹੋਰ ਬਾਕੀ ਦੀਆਂ ਚੀਜ਼ਾਂ ਵਾਲੇ ਪਾਸੇ ਨੂੰ ਬਾਅਦ ਦੇ ਵਿੱਚ ਤੁਰਦੇ ਹਾਂ. ਜਿਵੇਂ ਹੁਣ ਇਹਨਾਂ ਨੂੰ ਆਪਣੀ ਇਨਕਮ ਤਾਂ ਪਤਾ 7 to 8,000, ਚਲੋ 10,000 ਵੀ ਤੁਹਾਡੀ ਇਨਕਮ ਹੈਗੀ ਹੈ. ਜੋ ਮੈਨੂੰ ਸਮਝ ਲੱਗ ਰਿਹਾ ਹੈਗਾ ਉਹ ਇਹ ਲੱਗ ਰਿਹਾ ਕਿ ਆਪਾਂ ਨੂੰ ਪਹਿਲਾਂ ਇਹ ਚਾਹੀਦਾ ਕਿ ਅਸੀਂ ਆਪਣੀ ਕੁਆਲੀਫਿਕੇਸ਼ਨ ਦੇਖੀਏ ਕਿ ਅਸੀਂ ਕਿੰਨਾ ਮੌਰਟਗੇਜ ਲੈਣ ਲਈ ਕੁਆਲੀਫਾਈ ਕਰਦੇ ਹਾਂ ਅਤੇ ਕੀ ਅਸੀਂ ਉਹਦਾ ਜਿੰਨੀ ਕਿਸ਼ਤ ਬਣਨੀ ਹੈ ਉਹਦਾ ਜੋ ਵੀ ਸਟ੍ਰੈਸ ਟੈਸਟ ਹੈਗਾ ਉਹਨੂੰ ਅਸੀਂ ਪਾਸ ਕਰਦੇ ਹਾਂ, ਕਿਉਂਕਿ ਉਹ ਚਲੋ ਮੌਰਟਗੇਜ ਮਿਲਣੀ ਸਟ੍ਰੈਸ ਟੈਸਟ ਪਾਸ ਕਰਕੇ ਉਸ ਤੋਂ ਬਾਅਦ ਹੀ ਹੈ. ਫਿਰ ਉਸ ਤੋਂ ਬਾਅਦ ਸਾਨੂੰ ਦੇਖਣਾ ਚਾਹੀਦਾ ਵੀ ਇਹਦੇ ਵਿੱਚ ਹੁਣ ਆਉਂਦਾ ਕੀ ਹੈ. ਹਾਂਜੀ, ਵੈਰੀ ਵੈਰੀ ਗੁੱਡ ਪੁਆਇੰਟ ਜਤਿੰਦਰ ਜੀ, ਇਜ਼ ਵੈਰੀ ਇੰਪੋਰਟੈਂਟ. ਪਹਿਲਾਂ ਵੀ ਸੈਲਫ ਨੂੰ ਪ੍ਰੀ ਕੁਆਲੀਫਾਈ ਕਰੋ. ਚਲੋ ਪ੍ਰੀ ਅਪਰੂਵਲ ਵੀ ਛੱਡੋ,
call a professional, understand मेरी income अन्नी मेरी down payment how much can I qualify for. फिर तुसी और range 'ਚ देखो. ਸੋ ਪਹਿਲਾਂ ਸਾਨੂੰ ਇਹ ਦੇਖਣਾ ਚਾਹੀਦਾ ਜੀ ਸਾਡੇ ਬੋਝੇ 'ਚ ਪੈਸੇ ਕਿੰਨੇ ਆ, ਉਸ ਤੋਂ ਬਾਅਦ ਸਾਨੂੰ ਘਰ ਪਸੰਦ ਕਰਨਾ ਚਾਹੀਦਾ। ਇਹ ਨਹੀਂ ਕਿ ਕਿਤੇ ਨਵੇਂ ਘਰ ਬਣ ਰਹੇ ਆ, ਜਾਂਦੇ ਜਾਂਦੇ ਆਪਾਂ ਪਲਾਜ਼ਾ ਚੱਲੇ ਸੀਗੇ ਗਰੋਸਰੀ ਕਰਨ ਦੇ ਲੱਗਿਆ ਵੀ ਆਹ ਘਰ ਸੋਹਣੇ ਕਿਤੇ ਸੈਂਪਲ ਬਣਿਆ ਹੋਇਆ ਆਪਾਂ ਦੇਖ ਲਈਏ ਅਤੇ ਪਸੰਦ ਆ ਗਿਆ ਅਤੇ ਉਸ ਤੋਂ ਬਾਅਦ ਅਸੀਂ ਫੈਸਲਾ ਵੀ ਲੈ ਲਿਆ ਵੀ ਸੁਪਨੇ ਵੀ ਸਜਾ ਲਏ, ਕਿਉਂਕਿ ਇਹਦੇ ਨਾਲ ਇੱਕ ਇਮੋਸ਼ਨਲ ਉਹ ਵੀ ਚੀਜ਼ ਹੈ ਨਾ, ਜਜਮੈਂਟ ਬਹੁਤ ਹੁੰਦੀ ਹੈ। ਹਾਂ, ਜਦੋਂ ਸਾਡੇ ਸੁਪਨੇ ਜੇ ਵੀ ਇੱਥੇ ਇੱਕ ਮੈਂ ਬੈੱਡ ਲਾਊਂ, ਇੱਥੇ ਮੈਂ TV ਲਾ ਲੈਣਾ, ਇੱਥੇ ਮੈਂ ਆਹ ਰੱਖ ਲੈਣਾ, ਫਿਰ ਉਸ ਚੀਜ਼ ਤੋਂ ਪਿੱਛੇ ਸਟੈਪ ਬੈਕ ਕਰਨਾ ਇਹ ਬੜਾ ਟ੍ਰਿਕੀ ਹੋ ਜਾਂਦਾ। ਮੁਸ਼ਕਿਲ ਹੁੰਦਾ, ਨੈਚੁਰਲੀ ਹਿਊਮਨ ਨੇਚਰ ਆ, ਬਟ ਅੱਜ ਦੇ ਟਾਈਮ 'ਚ ਡੋਂਟ ਰਿਸਕ ਇਫ ਯੂ ਕੈਨ ਨਾਟ। ਸੋ ਪਹਿਲਾਂ ਸਾਨੂੰ ਇਹ ਦੇਖਣਾ ਪਏਗਾ ਕਿ ਸਾਡੇ ਕੋਲ ਪੈਸੇ ਹੈ ਕਿੰਨੇ, ਅਸੀਂ ਕਿੰਨੇ ਲਈ ਕੁਆਲੀਫਾਈ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਉਸ ਕੈਟੇਗਰੀ 'ਚ ਜਿਹੜੀਆਂ ਪ੍ਰੋਪਰਟੀਜ਼ ਫਾਲ ਕਰਦੀਆਂ, ਅਸੀਂ ਰੀਅਲਟਰ ਨੂੰ ਬਾਅਦ 'ਚ ਮਿਲਣਾ, ਮੇਰੇ ਖਿਆਲ 'ਚ ਮੌਰਗੇਜ ਪ੍ਰੋਫੈਸ਼ਨਲ ਨੂੰ ਪਹਿਲਾਂ ਮਿਲਣਾ ਚਾਹੀਦਾ। ਇਟਸ ਵੈਰੀ ਇੰਪੋਰਟੈਂਟ ਕਿ ਪਹਿਲਾਂ ਆਪ ਅੰਡਰਸਟੈਂਡ ਕਰੋ ਕਿ ਮੇਰੀ ਕੁਆਲੀਫਿਕੇਸ਼ਨ ਕਿੰਨੀ ਆ ਜੀ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਕੀ ਆ। ਤੁਸੀਂ ਜਾਂ maybe you're not ready today, Jatinder ji, but the question is how can I be ready? Kid another question, how can I be ready in 6 months? Ji. What do I need to do or what do I need to do to purchase a home in 6 months? ਪਹਿਲਾਂ ਆਪਾਂ ਥੋੜ੍ਹੇ ਜਿਹੇ ਸਵਾਲ ਲੈ ਲਈਏ ਅਮ੍ਰਿਤਾ ਜੀ। ਇਹਦੇ ਵਿੱਚ ਪਹਿਲਾਂ ਆਪਾਂ ਅਤਿੰਦਰ ਹੋਣਾ ਦਾ ਸਵਾਲ ਹੈ ਜੀ, ਕਹਿੰਦੇ ਕੈਨ amortization increase be done during the term or it can only be done during the renewal? It cannot be done mid through. Hanji, it can only be jidho, and even at renewal, if you increase the amortization, ji, you're changing the terms of the mortgage, or the matlab you're refinancing. Refinancing doesn't only mean कि equity kadani, paise kadani, but because you're changing the term, ji, you are refinancing. So in simple terms, jo paji aj apa 5 ਸਾਲ ਪਹਿਲਾਂ mortgage ਲਿੱਤੀ ਸੀ 30 ਸਾਲਾਂ ਦੀ, ਹੁਣ ਆਪਣੀ ਆ ਰਹੀ ਹੈ ਰਿਨਿਊਅਲ, ਆਪਾਂ 2018 'ਚ ਲਿੱਤੀ ਸੀ ਅਕਤੂਬਰ 'ਚ, ਅੱਜ ਸਾਡੀ ਰਿਨਿਊਅਲ ਆ ਰਹੀ ਹੈ। 5 ਸਾਲ ਹੋ ਗਏ, 25 ਸਾਲ ਰਹਿ ਗਏ ਜੀ। ਹੁਣ ਅਤਿੰਦਰ ਜੀ ਪੁੱਛਦੇ ਕੈਨ ਆਈ ਗੋ ਬੈਕ ਟੂ 30 years? You can, but that means you are refinancing. It's not just a straight renewal. जो renewal होगा ना, then will continue from 25 to 24, 23, 22 ਅਦਾ ਹੋਣਗੇ। ਜਦੋਂ ਹੁਣ ਜਿਵੇਂ ਆਪਾਂ ਤੁਸੀਂ ਰੀਕੁਆਲੀਫਾਈ ਦੀ ਗੱਲ ਕੀਤੀ ਜਾਂ ਤੁਸੀਂ ਰੀਫਾਈਨੈਂਸ ਦੀ ਗੱਲ ਕੀਤੀ, ਜਦੋਂ ਰੀਫਾਈਨੈਂਸ ਹੁੰਦਾ ਤਾਂ ਫਿਰ ਰੀਕੁਆਲੀਫਾਈ ਵੀ ਕਰਨਾ ਪੈਂਦਾ? 100%. Okay. It's a very good question, Jatinder ji, because जो आप straight renewal करते हैं, let's say कि दाना दी 25 साल रह गए, if you're just going to sign and stay with the current lender, then you don't, 90% you never have to qualify again. Okay. You're just signing and you carry on making those payments. They will give you the rate today. हाँ, you can negotiate the rate. You can choose कि मैंने कल 3 साल वैसे fixed ची दिया या मैंने variable ची दा. That you can change without qualifying. Okay. But let's say ਤੁਸੀਂ ਕੱਲ੍ਹ ਨੂੰ ਕਹਿੰਦੇ ਕਿ ਮੈਂ ਪੈਸੇ ਕਢਾਉਣੇ or I want to move to another lender. ਅੱਜ lender A ਮੈਨੂੰ 5.9 ਦੇ ਰਿਹਾ, but lender ABCD ਮੈਨੂੰ 5.7 ਦੇ ਰਿਹਾ. I want to move to another lender. You have to re-qualify. ਉਹ ਤੁਹਾਡੀ ਇਨਕਮ ਅਸੈਸ ਕਰਨਗੇ ਕਿ ਤੁਹਾਡੇ ਲਾਇਬਿਲਿਟੀਜ਼ ਆ, ਡੈਟ, you have to re-qualify for the mortgage. Okay. ਇੱਕ ਸਵਾਲ ਮੈਨੂੰ ਬੜਾ ਇੰਟਰਸਟਿੰਗ ਇਹ ਲੱਗਿਆ ਸੀਗਾ, ਕਹਿੰਦੇ ਕਿ ਇਹਨਾਂ ਨੇ ਰਿਨਿਊਅਲ ਪੈਕੇਜ ਕਹਿੰਦੇ ਮੈਂ ਸਾਈਨ ਨਹੀਂ ਕੀਤਾ, ਵਰਨ ਹੋਣਾ ਦਾ ਮੈਂ ਸਾਈਨ ਨਹੀਂ ਕੀਤਾ, ਕਹਿੰਦੇ ਕੀ ਮੇਰੀ ਮੌਰਟਗੇਜ ਜਿਹੜੀ ਆ ਆਟੋਮੈਟਿਕ ਰਿਨਿਊ ਹੋ ਜਾਏਗੀ ਆਪਣੇ ਆਪ? That is very good because it is automatically renew ਹੋ ਜੂਗੀ, but ਉਹ ਕੀ renew ਹੋਗੀ? Will they give you a fixed term? Will they give you a variable term? Or will they just automatically renew to open? जो open हुंदी है, it will be a very, very high rate. Open the matlab you can pay it off whenever, and open the rate can go up to 10%. So it is very important that you sign, or if you need more time to make a decision, let the lender know, can you give me 2 extra weeks? But do not leave it unsigned, or do not leave it unattended. If you're shopping around or you need more time, let your lender know. But it is not a good idea to just leave it unattended. ਜੋ ਵੀ ਹੁੰਦਾ ਹੋਵੇ। ਅੱਛਾ, ਇੱਕ ਬੜਾ ਇੰਟਰਸਟਿੰਗ ਸਵਾਲ ਇਹਦੇ ਵਿੱਚ ਆਇਆ ਸੀਗਾ, ਮੈਂ ਲੇਕਿਨ ਇਹ ਮਿਸ ਕਰ ਗਿਆ ਕਿ ਉਹ ਕਿੰਨਾ ਦਾ ਸੀਗਾ, ਪਰ ਸਵਾਲ ਮੇਰੇ ਦਿਮਾਗ ਦੇ ਵਿੱਚ ਹੈਗਾ। ਉਹ ਸਵਾਲ ਇਹ ਹੈ ਕਿ ਜਿਹੜਾ ਰੇਟਸ ਹੈਗੇ ਆ ਇਹ ਤਾਂ ਫਿਕਸਡ ਹੈ, ਮਾਰਕੀਟ ਬੇਸਡ ਹੈਗਾ, ਗਵਰਨਮੈਂਟ ਜਾਂ ਜਿਹੜੀ ਉਹ ਇੰਸਟੀਟਿਊਸ਼ਨ ਹੈ ਉਹ ਇਹਨੂੰ ਫਿਕਸ ਕਰਦੀ ਹੈ। ਬਾਰਗੇਨਿੰਗ ਤੋਂ ਕਹਿੰਦੇ ਕੀ ਮਤਲਬ ਹੈ, ਅਸੀਂ ਬਾਰਗੇਨ ਕਿਵੇਂ ਕਰ ਸਕਦੇ ਹਾਂ? ਦੇਖੋ, ਅੱਜ ਤੁਹਾਨੂੰ ਰੇਟ 6.5 ਦੇ ਰਿਹਾ। ਰਿਮੈਂਬਰ ਬੈਂਕਸ they have those discounted gaps. ਉਹਨਾਂ ਦੇ ਵੀ bars ਹੁੰਦੇ ਆ ਕਿ they can go a little lower. They're also competitive in the market. They don't want to lose you as a client. Maybe 6.5 so they can give you 6.3.
Maybe they can give you 6.25, but they won't give it to you until you ask. ਉਹਨਾਂ ਕੋਲ ਇੱਕ ਵਿੰਡੋ ਹੁੰਦੀ ਹੈ ਮਤਲਬ ਉਹਨਾਂ ਕੋਲ ਵਿੰਡੋ they will only give it to you if you ask. You have to. ਕਹਿੰਦੇ ਨਾ ਪੁੱਛੋ ਤਾਂ they won't give it to you. ਸੋ ਉਹ ਕਹਿੰਦੇ ਆ ਵੀ ਰੋਏ ਤੋਂ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਪਿਲਾਉਂਦੀ ਤੇ ਥੋੜਾ ਜਿਹਾ ਤੁਹਾਨੂੰ ਜਿਹੜਾ ਹੈਗਾ ਉਹਨਾਂ ਨਾਲ ਬਾਰਗੇਨ ਜੇ ਕਰੋਗੇ ਪੁਸ਼ ਕਰੋ ਅਸੀਂ ਇਹ ਮੰਨ ਕੇ ਨਾ ਚੱਲ ਪਈਏ ਕਿ ਜੋ ਉਹਨਾਂ ਨੇ ਲਿਖ ਕੇ ਦੇਤਾ ਉਹ ਫਾਈਨਲ ਹੈ ਤੁਸੀਂ ਥੋੜਾ ਜਿਹਾ ਉਹਨਾਂ ਨਾਲ ਬਾਰਗੇਨ ਜ਼ਰੂਰ ਕਰੋ ਕਿ ਸਾਨੂੰ ਫਲਾਨੀ ਜਗ੍ਹਾ ਤੋਂ ਆਹ ਮਿਲ ਰਿਹਾ ਜੀ ਤਾਂ ਉਹਨਾਂ ਕੋਲ ਵੀ not want to lose you as a client. ਸੋ ਅਮ੍ਰਿਤਾ ਜੀ ਸਮਾਂ ਜਿਹੜਾ ਹੈਗਾ ਉਹ ਹੋਰ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੀ ਗੱਲਬਾਤ ਨੂੰ ਜਾਰੀ ਰੱਖ ਸਕੀਏ ਸਵਾਲ ਹਜੇ ਸਾਡੇ ਦੋਸਤਾਂ ਦੇ ਬਹੁਤ ਸਾਰੇ ਪੈਂਡਿੰਗ ਪਏ ਨੇ ਜੇ ਤੁਹਾਡੇ ਨਾਲ ਇਹ ਸੰਪਰਕ ਕਰਨਾ ਚਾਹਣ ਤਾਂ ਤੁਸੀਂ ਕਿਵੇਂ ਤੁਹਾਨੂੰ ਮਿਲ ਸਕਦੇ ਆ ਕਿਵੇਂ ਤੁਹਾਡਾ ਕੋਈ ਨੰਬਰ ਵਗੈਰਾ ਇਹਨਾਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਸਵਾਲਾਂ ਦੇ ਆਪਾਂ ਹੁਣ ਔਨ ਏਅਰ ਜਵਾਬ ਨਹੀਂ ਦੇ ਸਕੇ ਇਹ ਤੁਹਾਨੂੰ ਡਾਇਰੈਕਟ ਫੋਨ ਕਰ ਸਕਦੇ ਨੇ Absolutely ਕਰ ਸਕਦੇ ਕੋਈ ਵੀ ਐਡਵਾਈਸ ਚਾਹੀਦੀ ਹੋਵੇ I'm very happy to guide and call ਕਰ ਸਕਦੇ at 647-505-8643 ਤੇ ਆਫਿਸ ਤੁਹਾਡਾ ਕਿਸ ਜਗ੍ਹਾ ਤੇ ਲੋਕੇਟਡ ਹੈ ਮੇਰੇ ਆਫਿਸ ਇਜ਼ ਇਨ ਮਿਸਿਸਾਗਾ ਨਾਰਮਲੀ ਮਾਈ ਅਪਾਇੰਟਮੈਂਟ ਆਈ ਮੀਟ ਬਾਈ ਅਪਾਇੰਟਮੈਂਟ ਬਿਕਾਜ਼ ਕਦੀ ਕਲਾਇੰਟਸ ਨੂੰ ਅਸੀਂ ਵਰਚੁਅਲੀ ਵੀ ਮਿਲਦੇ ਆ ਕਈਆਂ ਨੂੰ ਅਸੀਂ ਉਹਨਾਂ ਦੇ ਘਰ ਵੀ ਮਿਲਦੇ ਆ ਸੋ ਆਮ ਨਾਟ ਆਲਵੇਜ਼ ਇਨ ਦੀ ਆਫਿਸ ਬਟ ਬੈਸਟ ਵੇ ਟੂ ਕੰਟੈਕਟ ਮੀ ਬਾਈ ਫੋਨ ਸੋ ਦੋਸਤੋ ਤੁਹਾਡੇ ਸਵਾਲ ਕੁਝ ਜਿੰਨੇ ਮੈਂ ਮੈਕਸੀਮਮ ਲੈ ਸਕਦਾ ਸੀ ਜ਼ਰੂਰ ਲਏ ਜੀ ਪਰ ਜਿਨ੍ਹਾਂ ਦੇ ਮੈਂ ਸਵਾਲ ਨਹੀਂ ਲੈ ਸਕਿਆ ਸ਼ੋਅ ਦੇ ਵਿੱਚ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ ਨੰਬਰ ਤੁਹਾਡੇ ਨਾਲ ਅੰਮ੍ਰਿਤਾ ਜੀ ਦਾ ਅਸੀਂ ਸ਼ੇਅਰ ਕਰ ਦਿੱਤਾ 647-505-8643 ਇਹਨਾਂ ਦਾ ਨੰਬਰ ਹੈ ਐਨੀ ਕਲੋਜ਼ਿੰਗ ਕਮੈਂਟਸ ਅੰਮ੍ਰਿਤਾ ਜੀ ਨੋ ਆਈ ਜਸਟ ਵਾਂਟ ਕਿ ਕੋਈ ਵੀ ਐਡਵਾਈਸ ਚਾਹੀਦੇ ਡੂ ਨਾਟ ਹੈਜ਼ਿਟੇਟ ਇਹਦੇ ਵਿੱਚ ਕੋਈ ਆਬਲੀਗੇਸ਼ਨ ਨਹੀਂ ਹੈ ਬਟ ਮੇਕ ਦ ਰਾਈਟ ਡਿਸੀਜਨ ਐਂਡ ਮੇਕ ਦ ਇਨਫੋਰਮਡ ਡਿਸੀਜਨ ਜੀ ਬਹੁਤ ਸ਼ੁਕਰੀਆ ਅੰਮ੍ਰਿਤਾ ਜੀ ਤੁਸੀਂ ਸਮਾਂ ਕੱਢਿਆ ਤੇ ਸ਼ੋਅ ਦੇ ਵਿੱਚ ਸ਼ਾਮਲ ਹੋਏ ਬਹੁਤ ਬਹੁਤ ਧੰਨਵਾਦ ਤੁਹਾਡਾ